ਉਦਯੋਗ ਤੇ ਵਣਜ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ ਨੇ ਅੱਜ ਹੁਸ਼ਿਆਰਪੁਰ ਵਿਖੇ 1 ਕਰੋੜ ਰੁਪਏ ਦੀ ਲਾਗਤ ਨਾਲ ਪੈਣ ਵਾਲੇ ਸੀਵਰੇਜ ਦੇ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਬਹੁਤ ਜਲਦ ਹੁਸ਼ਿਆਰਪੁਰ ਵਿਖੇ ਕੈਂਸਰ ਹਸਪਤਾਲ ਦਾ ਕੰਮ ਵੀ ਸ਼ੁਰੂ ਹੋ ਜਾਵੇਗਾ। ਪੰਜਾਬ ਸਰਕਾਰ ਨੇ ਜੋ ਵੀ ਵਾਅਦੇ ਲੋਕਾਂ ਨਾਲ ਚੋਣਾਂ ਸਮੇਂ ਕੀਤੇ ਸਨ ਉਹਨਾਂ ਨੂੰ 1-1 ਕਰਕੇ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਤਕਨੀਕੀ ਕਾਰਨਾਂ ਕਰਕੇ ਜੋ ਕੰਮ ਰੁਕੇ ਹੋਏ ਹਨ ਉਹ ਵੀ ਜਲਦ ਹੀ ਸ਼ੁਰੂ ਕਰਵਾ ਦਿੱਤੇ ਜਾਣਗੇ। ਦੇਖੋ, ਅਸੀਂ ਲੋਕਾਂ ਨਾਲ ਵਚਨਬੱਧ ਹੈ। ਜਿਹੜੀਆਂ ਵਿਕਾਸ ਦੀ ਗੱਲ ਹੈ ਜੋ ਪ੍ਰੋਮਿਸ ਕੀਤੇ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ, ਅਸੀਂ ਉਹਨੂੰ ਪੂਰੇ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹਾਂ 100% ਸੀਵਰੇਜ ਵਾਟਰ ਸਪਲਾਈ ਜਿਹੜਾ ਬਹੁਤ ਦੇਰ ਤੋਂ ਰੁਕਿਆ ਹੋਇਆ ਸੀ, ਉਹ ਮਾਨਯੋਗ ਮੁੱਖ ਮੰਤਰੀ ਨੇ 40 ਕਰੋੜ ਦੀ ਗ੍ਰਾਂਟ ਦੇ ਕੇ ਜਿਹੜੀ ਅੱਜ ਇਹ ਕੰਮ ਸਾਰੇ ਹੁਸ਼ਿਆਰਪੁਰ ਦੇ ਸ਼ੁਰੂ ਕੀਤੇ ਆ। ਰੋਜ਼ 3-4 ਉਦਘਾਟਨ ਹੋ ਰਹੇ ਆ। ਮੈਨੂੰ ਉਮੀਦ ਹੈ ਕਿ ਵਿਦ ਇਨ 3-4 ਮੰਥ ਜਾਂ 5th ਮੰਥ ਅਸੀਂ ਪੂਰੇ ਹੁਸ਼ਿਆਰਪੁਰ ਨੂੰ ਸੀਵਰੇਜ ਵਾਟਰ ਸਪਲਾਈ ਨਾਲ ਟੋਟਲ ਰੂਪ 'ਚ ਕੰਪਲੀਟ ਕਰ ਦਾਂਗੇ। ਅਤੇ ਸਰ, ਉਹਨੂੰ ਸਿਰਫ ਉਹਦੀ DBR ਬਣ ਰਹੀ ਹੈ, ਅਜੇ 4-5 ਮਹੀਨੇ ਹੋਏ ਆ। ਉਹਨੂੰ ਸ਼ੁਰੂ ਕਰਨ ਨੂੰ 2-3 ਮਹੀਨੇ ਹੋਰ ਲੱਗ ਜਾਣੇ। ਟੈਕਨੀਕਲ ਕਈ ਉਹਦੀਆਂ ਪ੍ਰੋਬਲਮਸ ਹੈਗੀਆਂ, ਰੇਲਵੇ ਵੱਲੋਂ ਕੁਝ ਕੰਮ ਹੋ ਰਹੇ ਆ। ਅਸੀਂ ਤਾਂ ਜਿਹੜਾ ਪੈਸੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਬਿਲਕੁਲ ਸ਼ੁਰੂ ਹੋ ਰਿਹਾ। ਕੈਂਸਰ ਹੋਸਪਿਟਲ ਵੀ ਸ਼ੁਰੂ ਹੋ ਰਿਹਾ। ਜਿਹੜੀਆਂ ਕੋਈ ਟੈਕਨੀਕਲ ਪ੍ਰੋਬਲਮਸ ਹੈਗੀਆਂ ਉਹਦੇ ਕਰਕੇ ਕੰਮ ਰੁਕੇ ਹੋਏ ਆ, ਉਹ ਵੀ ਸ਼ੁਰੂ ਹੋ ਰਿਹਾ। ਤੁਸੀਂ ਦੇਖੋ, ਮਲਟੀ ਜਿਹੜਾ ਸੀਗਾ ਸਪੋਰਟਸ ਕੰਪਲੈਕਸ ਬਣ ਤੱਕ ਤਿਆਰ ਹੋ ਗਿਆ। ਆਪਾਂ ਉਸ ਤੋਂ ਬਾਅਦ ਗੌਰਮੈਂਟ ਕਾਲਜ ਦੀ ਲਾਇਬ੍ਰੇਰੀ ਸੀਗੀ, CM ਸਾਹਿਬ ਕਰਕੇ ਗਏ, ਉਹ ਕੰਪਲੀਟ ਹੋਣ ਦੇ ਆਧਾਰ 'ਤੇ ਆ। ਫਿਰ ਗੌਰਮੈਂਟ ਕਾਲਜ ਦਾ ਹੋਸਟਲ ਸੀ, ਗਰਲਜ਼ ਹੋਸਟਲ, ਉਹ ਬਣਦਾ ਪਿਆ। ਕਮਿਊਨਿਟੀ ਸੈਂਟਰ ਦੇ ਪੈਸੇ ਆ ਗਏ ਆ, ਉਹ ਅਸੀਂ ਇਸ ਹਫ਼ਤੇ ਸ਼ਾਇਦ ਸ਼ੁਰੂ ਕਰ ਦਾਂਗੇ, ਫਰਾਈਡੇ ਸੈਟਰਡੇ ਤੱਕ।